ਹਾਂਜੀ ਦੋਸਤੋ, ਅੱਜ ਆਪਾਂ ਦੇਖਾਂਗੇ ਰਿੰਗ ਕਿਵੇਂ ਪੈਂਦੇ ਨੇ। ਜਿਹੜਾ ਐਲ ਰਿੰਗ ਦਾ ਸਪਰਿੰਗ ਹੁੰਦਾ ਉਹਦੇ ਮੂੰਹ ਕਣੀ ਮੂੰਹ ਕਦੇ ਵੀ ਨਹੀਂ ਰੱਖਣਾ, ਉਹਦੇ ਓਪੋਜਿਟ ਰੱਖਣਾ ਜੀ ਹਮੇਸ਼ਾ, ਅਤੇ ਜੋ ਕਿ ਮੂੰਹ ਖੁੱਲ੍ਹੇ ਬੰਦ ਨਾ ਹੋਵੇ। ਅਤੇ ਜਿਹੜਾ ਆਪਣਾ ਉਸ ਤੋਂ ਉੱਪਰ ਵਾਲਾ ਰਿੰਗ ਹੁੰਦਾ ਉਹਨੂੰ ਲਾਪ ਰਿੰਗ ਅਤੇ ਸਕਰੈਪ ਰਿੰਗ ਕਹਿੰਦੇ ਨੇ ਜੀ। ਜੇ ਤਾਂ ਉਹਦਾ ਮੂੰਹ ਉੱਪਰ ਨੂੰ ਪਾ ਦਿੰਦੇ ਤਾਂ ਸਲਾਂਸਰ 'ਚ ਮਗਲੈਲ ਮਾਰੀ ਜਾਂਦਾ। ਇਹਦਾ ਹਮੇਸ਼ਾ ਮੂੰਹ ਨੀਚੇ ਨੂੰ ਰੱਖਣਾ ਜੀ। ਉਸ ਤੋਂ ਬਾਅਦ ਜਿਹੜਾ ਜੀ ਸੈਕਿੰਡ ਰਿੰਗ ਹੁੰਦਾ ਉਹ ਆਪਣਾ ਆਮ ਰਿੰਗ ਹੁੰਦਾ। ਉਸ ਤੋਂ ਬਾਅਦ ਜਿਹੜਾ ਉੱਪਰ ਟੌਪ ਰਿੰਗ ਕਹਿ ਦਿੰਦੇ ਉਹਨੂੰ ਕਰੋਮ ਰਿੰਗ ਕਹਿੰਦੇ ਨੇ ਜੀ ਆਪਾਂ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਥੈਂਕ ਯੂ, ਧੰਨਵਾਦ ਜੀ।